ਅਸਲਾਮ ਵਾਲੇਕਮ ਦੋਸਤੋ, ਤੁਸੀਂ ਵੇਖ ਰਹੇ ਹੋ ਨੀਲੀ ਬ੍ਰੈਂਡ ਟੀਵੀ ਅਤੇ ਮੈਂ ਤੁਹਾਡਾ ਮੇਜ਼ਬਾਨ ਸਜਾਦ ਅਖਤਰ। ਦੋਸਤੋ, ਸਭ ਤੋਂ ਪਹਿਲੇ ਸਾਡੇ ਚੈਨਲ ਕਰੋ ਸਬਸਕ੍ਰਾਈਬ ਔਰ ਨਾਲ ਲੱਗੇ ਬੈੱਲ ਆਈਕਨ ਦੇ ਬਟਨ ਕਰੋ ਪ੍ਰੈਸ, ਤਾਂ ਕਿ ਸਾਡੀ ਨਵੀਂ ਔਰ ਬਿਹਤਰੀਨ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚੇ ਮੇਰੇ ਵੀਰਾਂ ਭਰਾਵਾਂ ਤੱਕ ਬਆਸਾਨੀ। ਔਰ ਵੀਡੀਓ ਵੇਖਣ ਸਭ ਤੋਂ ਪਹਿਲੇ ਅੱਜ ਭਰਾਵਾਂ ਦੇ ਨਜ਼ਰ ਜਨਾਬ ਗਾਏ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਮਾਲਕਾਂ ਕੋਲੋਂ ਪੁੱਛਾਂਗੇ ਕਿੰਨਵਾਂ ਸੂਆ, ਕਿੰਨੇ ਦਿਨ ਲੈਂਦੀ ਸੂਣ 'ਚ, ਕੀ ਇਹਦਾ ਹਿਸਾਬ ਕਿਤਾਬ ਸੀ। ਲੋਕੇਸ਼ਨ ਸਾਡੀ ਜ਼ਿਲ੍ਹਾ ਪਾਕਪਤਨ, ਤਹਿਸੀਲ ਆਰਫਵਾਲਾ। ਆਰਫਵਾਲੇ ਤੋਂ ਤਕਰੀਬਨ ਅਸੀਂ 10 ਤੋਂ 12 ਕਿਲੋਮੀਟਰ ਦੇ ਫਾਸਲੇ 'ਤੇ ਖੜ੍ਹੇ ਹਾਂ ਜਨਾਬ। ਪਹਿਲੇ ਕਰਾਂਗੇ ਜਨਾਬ ਤੁਹਾਨੂੰ ਤਸੱਲੀਆਂ ਜਾਨਵਰ ਦੀਆਂ, ਫਿਰ ਕਰਾਂਗੇ ਮਾਲਕਾਂ ਨਾਲ ਗੱਲਾਂ ਜੀ। ਜੀ ਜਨਾਬ, ਚੈੱਕ ਕਰ ਸਕਦੇ ਹੋ ਗਾਏ ਦਾ ਪੂਰਾ ਵਜੂਦ, ਮੇਰੇ ਵੀਰਾਂ ਦੀ ਨਜ਼ਰ ਹੈ, ਤਸੱਲੀਆਂ ਕਰ ਸਕਦੇ ਹੋ ਹਰ ਇੱਕ ਚੀਜ਼ ਦੀਆਂ। ਪੂਰਾ ਵਜੂਦ ਵਿਖਾਤਾ ਜਨਾਬ, ਮੂੰਹ ਵੇਖ ਸਕਦੇ ਹੋ, ਕੰਨ ਵੇਖ ਸਕਦੇ ਹੋ। ਮਾਸ਼ਾਅੱਲਾ ਬੜੀ ਸੋਹਣੀ ਗਾਏ, ਵੇਲ ਮਾਸ਼ਾਅੱਲਾ ਬੜੀ ਹੈ, ਉੱਚੀ ਲੰਮੀ ਗਾਏ ਜਨਾਬ। ਚਾਰ ਸਵੇਰੋਂ ਤਸੱਲੀਆਂ ਕਰਾ ਦਿਆਂਗੇ ਜਨਾਬ ਗਾਂ ਦੀਆਂ। ਕੰਡ ਵੀ ਵੇਖ ਸਕਦੇ ਹੋ ਜਨਾਬ ਗਾਂ ਦੀ, ਤੁਸੀਂ ਤੁਰਦੀ ਫਿਰਦੀ ਵੀ ਵਿਖਾਵਾਂਗੇ ਇਨਸ਼ਾਅੱਲਾ। ਟੋਰਾਂ ਪੈ ਜਾਣ ਥੋੜ੍ਹਾ ਜਿਹਾ ਗਾਂ। ਮਾਸ਼ਾਅੱਲਾ ਬੜਾ ਸੋਹਣਾ ਥਣ ਲੱਗਿਆ ਅਤੇ ਪੂਰੀ ਲੋਕੇਸ਼ਨ 'ਤੇ ਲੱਗਿਆ, ਪੂਰੀਆਂ ਵਿਰਲਾਂ 'ਤੇ ਜਨਾਬ, ਗੇਠ ਗੇਠ ਦੀ ਵਿਰਲੇ ਜਨਾਬ, ਚੈੱਕ ਕਰ ਸਕਦੇ ਹੋ। ਤੁਰਦੀ ਫਿਰਦੀ ਵੀਰਾਂ ਦੇ ਨਜ਼ਰ ਹੈ, ਮਾਸ਼ਾਅੱਲਾ ਥੱਬਿਆਂ ਦੇ ਲਿਬਾਸ ਬਣਾਏ ਨੇ, ਵੀਰਾਂ ਦੀ ਨਜ਼ਰ ਹੈ। ਹਵਾਨਾ ਵੀ ਜਨਾਬਾਂ ਭਰਾਵਾਂ ਨੂੰ ਵਿਖਾਤਾ ਹੈ, ਲੋਕੇਸ਼ਨ ਵੀ ਵੇਖ ਸਕਦੇ ਹੋ ਜਨਾਬ, ਥਣਾਂ ਦੀ ਬੜੀ ਵਿਰਲਾਂ 'ਤੇ ਲੱਗੇ ਨੇ ਜਨਾਬ। ਮੋੜੋ ਲਾਲਾ ਜੀ, ਚੈੱਕ ਕਰ ਸਕਦੇ ਜਨਾਬ, ਮਾਸ਼ਾਅੱਲਾ ਤੁਰਦੀ ਫਿਰਦੀ ਵਿਖਾਤੀ ਹੈ, ਹਵਾਨਾ ਵੇਖ ਸਕਦੇ ਹੋ, ਤੁਰਦੀ ਫਿਰਦੀ ਵੇਖ ਸਕਦੇ ਹੋ ਜਨਾਬ, ਕਿਸੇ ਕਿਸਮ ਦਾ ਕੋਈ ਮਸਲਾ ਨਹੀਂ। ਨਸਲ ਜ਼ਾਤ ਵੀਰਾਂ ਦੇ ਸਾਹਮਣੇ ਚੈੱਕ ਕਰ ਸਕਦੇ ਹੋ। ਹਵਾਨਾ ਵੀਰਾਂ ਦੇ ਸਾਹਮਣੇ ਜਨਾਬ ਚੈੱਕ ਕਰ ਸਕਦੇ ਹੋ, ਤਸੱਲੀਆਂ ਕਰਾਵਾਂਗੇ ਬਾਰ ਬਾਰ। ਬੜਾ ਸੋਹਣਾ ਮਾਸ਼ਾਅੱਲਾ ਥਣ ਲੱਗਿਆ, ਮੁੱਠ ਭਰ ਥਣ ਲੱਗਿਆ ਜਨਾਬ। ਬੰਨ ਦਿਓ ਜਨਾਬ ਉੱਥੇ, ਮਾਸ਼ਾਅੱਲਾ ਤਸੱਲੀਆਂ ਕਰਾ ਦੇਣ ਹਰ ਇੱਕ ਚੀਜ਼ ਦੀਆਂ, ਵੀਰਾਂ ਦੀ ਨਜ਼ਰ ਹੈ। ਚਾਰ ਸਵੇਰੇ ਉਹਨੂੰ ਵਿਖਾ ਦਿੱਤਾ ਜਨਾਬ, ਹੁਣ ਮਾਲਕਾਂ ਨਾਲ ਰਾਬਤਾ ਕਰਨੇ ਜਨਾਬ, ਕਿਹੜੀ ਨਸਲ ਹੈ, ਕੀ ਇਹਦੀ ਨਸਲ ਜ਼ਾਤ ਹੈ। ਅਸਲਾਮ ਵਾਲੇਕੁਮ ਲਾਲਾ ਜੀ। ਵਾਲੇਕੁਮ ਸਲਾਮ, ਕੀ ਹਾਲ ਚਾਲ ਨੇ? ਸ਼ੁਕਰ ਹੈ ਮਾਲਕ ਜੀ। ਕੀ ਨਾਮ ਮੇਰੇ ਭਰਾ ਦਾ? ਮੇਰਾ ਨਾਮ ਰਾਸ਼ਦ ਅਲੀ। ਰਾਸ਼ਦ ਅਲੀ ਭਾਈ ਜਾਨ, ਜਿਹੜੀ ਆਪਾਂ ਗਾਏ ਵਿਖਾ ਰਹੇ ਹਾਂ ਜੀ, ਇਹ ਕਿਹੜੀ ਨਸਲ ਹੈ? ਇਹ ਜੀ ਫਰੀਜ਼ਨ ਜਰਸੀ ਹੈ। ਅੱਛਾ, ਫਰੀਜ਼ਨ ਜਰਸੀ 'ਚ ਕਰਾਸ ਹੈ। ਹਾਂਜੀ, ਠੀਕ ਹੋ ਗਿਆ। ਅਤੇ ਜਨਾਬ ਇਹ ਕਿੰਨਵਾਂ ਸੂਆ ਸੋ ਰਹੀ ਹੈ ਇਸ ਟਾਈਮ? ਇਹ ਜੀ ਦੂਸਰਾ ਸੂਆ ਸੋ ਰਹੀ ਹੈ। ਜੈਨਵ੨ਨ ਦੂਸਰਾ ਸੂਆ ਹੈ? ਜੈਨਵਨ ਦੂਸਰਾ ਸੂਆ। ਪਹਿਲਾ ਸੂਆ ਘਰੇ ਸੂਈ ਜਾਂ ਅੱਗੋਂ ਕਿਤੋਂ ਲੈ ਕੇ ਆਉਂਦੀ? ਅੱਗੋਂ ਲੈ ਕੇ ਆਉਂਦੀ।
ਅੱਛਾ, ਅੱਗੋਂ ਲੈ ਕੇ ਆਉਂਦੀ ਹੈ, ਸੂਈ ਲੈ ਕੇ ਆਉਂਦੀ ਸੀ ਤਾਜ਼ੀ ਜਾਂ ਤਰੋਕੜ ਸੀ, ਕੀ ਸਾਗ ਸਾਗ ਸੀ? ਤਰੋਕੜ ਲੈ ਕੇ ਆਉਂਦੀ। ਅੱਛਾ, ਤਰੋਕੜ ਲੈ ਕੇ ਆਉਂਦੀ ਸੀ, ਕੋਈ ਆ ਸੀ ਥੱਲੇ ਦੁੱਧ? ਆ ਜੀ, ਥਣ ਪਾਸ ਕਰਾਉਂਦੀ। ਅੱਛਾ, ਥਣ ਬਸ ਪਾਸ ਕਰਾਉਂਦੀ ਸੀ। ਕੋਈ ਅੰਦਾਜ਼ੇ ਨਾਲ ਪਿਛਲੇ ਸੂਏ ਦਾ ਦੁੱਧ? ਅੰਦਾਜ਼ੇ ਨਾਲ ਮਾਲਕ ਇਹ ਗੱਲ ਕਹਿੰਦੇ ਆ ਵੀ 20 ਲੀਟਰ 22 ਲੀਟਰ ਦੁੱਧ ਕਰ। ਅੱਛਾ, 20 ਲੀਟਰ 22 ਲੀਟਰ ਕਰਦੀ ਰਹੀ ਹੈ ਪਹਿਲੇ ਸੂਏ। ਹਾਂਜੀ, ਤੁਸੀਂ ਲੈ ਕੇ ਆਉਂਦੀ ਅਤੇ ਤੁਸੀਂ ਤਾਂ ਲਿਆਂਦੀ ਤਰੋਕੜ। ਬਿਲਕੁਲ ਜੀ, ਠੀਕ ਹੋ ਗਿਆ ਜਨਾਬ। ਹੁਣ ਇਹ ਨਸੀਬ, ਲੇਕਿਨ ਗਰੰਟੀਆਂ ਹੈਗੀਆਂ ਨੇ ਇਸ ਤਰ੍ਹਾਂ 20-22 ਕਰੇਗੀ ਲਾਜ਼ਮੀ, ਕਿਉਂਕਿ ਪਿਛਲੇ ਸੂਏ 20-22 ਕਰਦੀ ਰਹੀ ਹੈ। ਇਸ ਤੋਂ ਇਨਸ਼ਾਅੱਲਾ ਜ਼ਿਆਦਾ ਕਰ ਸਕਦੀ ਹੈ, ਕੱਢ ਨਹੀਂ ਕਰ ਸਕਦੀ। ਅੱਗੇ ਨਸੀਬ ਨੇ ਭਰਾਵਾਂ ਦੇ, ਇਹਦੀ ਜਨਾਬ ਜਿਹੜੀ ਪਿਆਰ ਮੁਹੱਬਤ ਵਾਲੀ ਡਿਮਾਂਡ ਹੈ ਜੀ, ਉਹ ਕਿਹੜੀ ਹੈ ਜਿਹੜੀ ਆਪਾਂ ਲੈਣੀ ਹੈ? ਠੀਕ ਹੈ, ਉਹ ਮੇਰੇ ਭਰਾ ਨੇ ਦੱਸਣੀ ਹੈ। ਅਸੀਂ 3,80,000 ਰੁਪਇਆ ਮੰਗ ਕਰਦੇ। ਅੱਛਾ, 3,80,000 ਰੁਪਇਆ ਡਿਮਾਂਡ ਕਰਦੇ। ਕੋਈ ਮਜ਼ੀਦ ਕੋਈ ਪਿਆਰ ਮੁਹੱਬਤ ਹੋ ਸਕਦਾ ਜੀ? ਕਿੰਨਾ ਕੁ ਕਰੋਗੇ ਕਿੱਦਾਂ? ਤਾਂ ਵੀ ਕਮ ਸੇ ਕਮ 15-20,000 ਰੁਪਏ ਛੱਡ ਦਿਓ। ਅੱਛਾ, 15-20,000 ਛੱਡ ਦਿਓਗੇ ਜੀ? ਛੱਡ ਦਿਓ, ਠੀਕ ਹੋ ਗਿਆ ਜੀ। ਚਲੋ, ਨੇੜੇ ਤੇੜੇ ਦਾ ਕਿਰਾਇਆ ਬੜਾ ਛੱਡ ਦਿੱਤਾ ਗਿਆ, ਦੂਰ ਦਾ ਨਹੀਂ, ਠੀਕ ਹੋ ਗਿਆ ਜੀ। ਅਤੇ ਇਹਦੇ ਥਣਾਂ ਦੀ ਗਰੰਟੀਆਂ ਸੀ, ਚੈੱਕ ਕੀਤੇ ਸੀ? ਬਿਲਕੁਲ ਸਾਫ ਸਰ, ਚੀਜ਼ ਦੀ ਗਰੰਟੀ ਬਾਕੀ ਹੋਵੇਗੀ, ਠੀਕ ਹੋ ਗਿਆ, ਸਾਫ ਬਾਹਰ ਪੈਸਾ ਓਕੇ ਹੋਵੇਗੀ, ਠੀਕ ਹੋ ਗਿਆ। ਅਗਰ ਹੁਣ ਕੋਈ ਵੀਰ ਭਰਾ ਮੌਕੇ ਤੇ ਆਉਂਦਾ, ਪਾਸ ਕਰਦਾ? ਹਾਂਜੀ ਬਿਲਕੁਲ, ਪਾਸ ਕਰਾ ਸਕਦੇ, ਪਾਸ ਕਰਾ ਸਕਦੇ ਹੋ? ਬਿਲਕੁਲ ਕਰਾ ਸਕਦੇ। ਥਾਣਾ 'ਚ ਗੰਢ ਮਰੋੜੀ ਫੁਹਾਰ ਛੱਟਾ ਪਿੱਛੇ ਦਾ ਵੀ ਹਰ ਚੀਜ਼ ਦੀ ਗਰੰਟੀ, ਹਰ ਚੀਜ਼ ਦੀ ਗਰੰਟੀ, ਠੀਕ ਹੋ ਗਿਆ ਜਨਾਬ। ਗਾਂ ਬਿਲਕੁਲ ਮੂੰਹ ਵੀ ਨਹੀਂ ਪੱਟੇਗੀ, ਜਿੱਥੇ ਜੋ ਇਸ਼ਾ ਮਰਜ਼ੀ ਪਾਈ ਜਾਣਾ, ਲੋਕਾਂ ਦੀਆਂ ਗਾਵਾਂ ਮੂੰਹ ਬਹੁਤ ਪੱਟਦੀ ਜੀ। ਜਨਾਬ, ਮਾਲਕਾਂ ਦੀ ਡਿਮਾਂਡ ਹੈ 3,80,000 ਰੁਪਇਆ ਮਜ਼ੀਦ ਇਹਦੇ 'ਚੋਂ ਪਿਆਰ ਮੁਹੱਬਤ ਹੋ ਜਾਏਗਾ। ਅਗਰ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਜਾਨਵਰ, ਸਾਡੇ ਨਾਲ ਰਾਬਤਾ ਕਰ ਸਕਦਾ। ਸਾਡਾ ਰਾਬਤਾ ਨੰਬਰ ਜੀ 0304-55-44-153, ਵਟਸਐਪ ਨੰਬਰ ਹੈ ਜੀ, ਸਾਡਾ ਕਾਲ ਨੰਬਰ ਹੈ। ਅਗਰ ਕੋਈ ਭਰਾ ਮੌਕੇ 'ਤੇ ਆਉਣਾ ਚਾਹੇ, ਸਾਡਾ ਲੋਕੇਸ਼ਨ ਜ਼ਿਲ੍ਹਾ ਪਾਕਪਤਨ, ਤਹਿਸੀਲ ਆਰਫ ਵਾਲਾ ਜਨਾਬ, ਮੌਕੇ 'ਤੇ ਵੀ ਇਨਸ਼ਾਅੱਲਾ ਜਾਨਵਰ ਪਾਸ ਕਰਾਵਾਂਗੇ। ਅਗਰ ਕੋਈ ਪੂਰੇ ਪਾਕਿਸਤਾਨ 'ਚ ਮੇਰਾ ਭਰਾ ਔਨਲਾਈਨ ਮੰਗਾਵੇ, ਤਾਂ ਵੀ ਹਾਜ਼ਰ ਹਾਂ। ਇਸੇ ਤਰ੍ਹਾਂ ਆਪਣੇ ਵੀਰ ਨੂੰ ਦਿਓ ਇਜਾਜ਼ਤ, ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਅੱਲਾ ਹਾਫਿਜ਼ ਜੀ।